बोलिए जगत गुरु भगवान श्री चंद्र महाराज की जय। आओ आत्म दर्शन करवाने हैं। बहुती पवित्र अस्थान उदासीन आश्रम प्रीतम भवन गोपाल नगर शहर जलंधर, जिथे श्री मान संत स्वामी प्रीतम दास महाराज जी की सालाना बरसी बहुत ही श्रद्धा नाल मनाई गई। अस्थान के मुख संचालक महामंडलेश्वर स्वामी शांतानंद जी, मंत रामदास जी, संत चरणदास जी की देखरेख हेठ समूह संगत के सहयोग नाल करवाए गए समागम मौके आरंभ किए पाठा के भोग पाए गए। इस मौके बड़ी गिनती विच संगतां ने हाजरियां भरिया। समागम मौके वख वख महापुरशां अते कीर्तनी जथियां ने लंबा समा संगतां नूं नाम बाणियां जोड़ी रखिया। समागम मौके श्रीमान महंत तेजा सिंह जी खुड्डे वाले, महंत रविंदर दास जी अखाड़ा ब्रह्म बूटा अमृतसर, महंत हरिदास जी मालपुर, महंत ऋषिदास जी नवां शहर, बाबा सरबजोत सिंह जी बेदी ऊना साहिब, संत बाबा गुरविंदर सिंह जी हजारे वाले, महंत गुरचरण सिंह जी पंडवा, बाबा सतनाम सिंह जी समेत अनेक महापुरश पुजे हुए सन। संत जनों प्यारा मैं मिलिया, मेरी कृष्णा बुझ गईया से, मेरी कृष्णा बुझ गईया से, प्यारा मैं मिलिया। गुरु संत जनों प्यारा मैं मिलिया। सद उपदेश देते हैं, शुभ विचार देते हैं, जीवन की हो जाना चाहिए है। मेरे परम पूज गुरुदेव स्वामी ईश्वरदास महाराज जी वचन करते सन, संत ऐसा चाहिए दुखे दुखावे नाही, फल फूल तोड़े नहीं रहे बगीचे में। संसार रूपी बाग बगीचे दे विच रहते हुए नरले अवस्था विच रहे सब वीत रागी होता है, उसको किसी चीज की जरूरत नहीं। मांग के खैबो मसीह में सोएबो, लेने को एक न देने को दोएबो, साधु का जीवन पारो पकान नहीं होता है। संत तुम्हारे तुम्हारे प्रीतम, संत तुम्हारे तुम्हारे प्रीतम, दिन को काल लगा खाते, दिन को काल लगा खाते, रंग तुम्हारे लाल भय को काल नखाते, तिन को काल नखाते। Yeah.
परम पूज्य स्वामी प्रीतम दास जी महाराज तिना दी मिठी ते प्यारी याद नो समर्पित अज तो 56 साल पहला इस अस्थान दी स्थापना की गई है। इस खुशी विच अज धार्मिक समागम हो रहा है। गुरबाणी कीर्तन गुरु घर के कीर्तनीए भाई लाल सिंह जी तिना पासों आप जी ने सरवण किया। कुछ मिनटों लई कथा विचार सरवण करन दी कृपालता करो। बहुत अदब सहित बड़ी नम्रता नाल दोवें हथ जोड़ सारिआं नूं बेनती करदा हूँ, कृपा करो जी, बेनती प्रवान करो। फतेह बुलाइए। वाहिगुरु जी का खालसा, वाहिगुरु जी की फतेह। राम संत में भेद किछ नाही, प्रभु दे संत विच ते प्रभु विच कोई फर्क नहीं, इको जही नहीं। भेदर तंदा फर्क राम संत में भेद किछ नाही, एक जन कई मैं लाख करोड़, पर लखां करोड़ां विचों कोई विरला है। प्रभु दा सच्चा सेवक लखां करोड़ां विचों कोई विरला है। जो तुद सच ध्यान दे से विरले थोड़े, जो मनचित एक अराद दे भगती कठिन है। इंदे लई मन की एकाग्रता की लोड़ है, निम्रता की लोड़ है, मिठा बोलन की लोड़ है, अहंकार का त्याग करना चाहिए। मन की एकाग्रता बना के एक मन एक चित हो परमेश्वर का सिमरन करो। भाई एह मन तेरा भाई, हम संतन सुबन आई, हम संतन सुबन आई। हम
संतान स्यो बने आई हम संत सब सदका तेरा सब सदका तेरा सब सदका वाहे गुरु तेरा सब सदका वाहे गुरु वाहे गुरु धन गुरु नानक नानक जी लै बन के गाना ले गाना है मैं धन गुरु नानक धन गुरु नानक नानक जी कृपा करे जिस पार ब्रह्म होवे साधु संग कृपा करे जिस पार ब्रह्म होवे साधु संग होवे साधु संग होवे साधु संग पार ब्रह्म हो वै साधु संग कृपा करे जिस पार ब्रह्म हो वै साधु संग कृपा करे जिस पार ब्रह्म होवे साधु संग छट गई कृपा करे जिस पार ब्रह्म होवे साधु संग तो
ਖਬਰੀ ਨਾ ਦੂਜਾ ਥਾਉ ਸਤਿਗੁਰ ਤੁਠੇ ਪਾਇਆ ਨਾਨਕ ਹਰ ਗੁਣ ਗਾਓ ਸਤਿਗੁਰ ਤੁਠੇ ਪਾਇਆ ਨਾਨਕ ਹਰ ਗੁਣ ਗਾਓ ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ ਕਿਰਪਾ ਕਰੇ ਜਿਸ ਪਾਰ ਹੋਵੇ ਸਾਧੂ ਸੰਗ ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ ਕਿਰਪਾ ਕਰੇ ਜਿਸ ਪਾਰ ਕਰਮਾਂ ਦੇ ਦੁੱਖ ਭੋਗਣੇ ਪੈਂਦੇ ਨੇ ਮਰ ਜਾਏਗਾ ਉਹਨਾਂ ਕਰਮਾਂ ਨੂੰ ਭੋਗਣ ਵਾਸਤੇ ਫਿਰ ਜਨਮ ਲਏਗਾ ਦੁੱਖ ਤੇ ਕਰਮਾਂ ਦੇ ਭੋਗਣੇ ਪੈਂਦੇ ਨੇ ਤੇ ਜੇ ਮੈਂ ਤੈਨੂੰ ਇਹੋ ਜਿਹੀ ਜੁਗਤ ਦੱਸ ਦੇਵਾਂ ਤੇਰਾ ਕਲੇਸ਼ ਹੀ ਨਿਬੜ ਜਾਵੇ ਬੈਣੀ ਦੇ ਆਖਣ ਲੱਗੇ ਉਹ ਕਿਹੜੀ ਜੁਗਤ ਹੈ ਮਹਾਂਪੁਰਸ਼ ਕਹਿੰਦੇ ਕਾਰ ਵਿਹਾਰ ਵੀ ਕਰਿਆ ਕਰ ਪਰ ਤੂੰ ਰੱਬ ਦੀ ਯਾਦ ਵਿੱਚ ਵੀ ਬੈਠਿਆ ਕਰ ਵਾਹਿਗੁਰੂ ਆ ਮਹਾਂਪੁਰਸ਼ ਬਾਬਾ ਆਨੰਦ ਸਿੰਘ ਜੀ ਦੇ ਬਚਨ ਪੜ੍ਹੇਦੇ ਨੇ ਨਾ ਕਹਿੰਦੇ ਜਦੋਂ ਤੂੰ ਘਰੋਂ ਬਾਣੀ ਪੜ੍ਹ ਕੇ ਤੁਰਦਾ ਏ ਓਏ ਤੂੰ ਆਪਣੇ ਕਾਰ ਵਿਹਾਰ ਤੇ ਮਗਰੋਂ ਪਹੁੰਚਦਾ ਏ ਗੁਰੂ ਨਾਨਕ ਪਹਿਲਾਂ ਹੀ ਪਹੁੰਚ ਜਾਂਦੇ ਨੇ ਵਾਹਿਗੁਰੂ ਜਦੋਂ ਤੂੰ ਰੱਬ ਨੂੰ ਯਾਦ ਕਰਕੇ ਤੁਰਦਾ ਏ ਜਿਹਦੇ ਤੇ ਤੈਨੂੰ ਕੰਮ ਹੈ ਤੂੰ ਉਹਨੂੰ ਮਗਰੋਂ ਮਿਲਦਾ ਏ ਗੁਰੂ ਨਾਨਕ ਪਹਿਲਾਂ ਹੀ ਉਹਦੇ ਹਿਰਦੇ ਤੇ ਬੈਠੇ ਹੁੰਦੇ ਨੇ ਕਲਮਾਂ ਤੇਰੇ ਹੱਕ ਵਿੱਚ ਘੁੰਮਣ ਲੱਗ ਪੈਂਦੀਆਂ ਨੇ ਤੂੰ ਸਿਮਰਨ ਕਰਿਆ ਕਰ ਜਿੰਨਾ ਜਾਪ ਕਰੇਗਾ ਉਹਨੇ ਸੁੱਖ ਮਿਲਣਗੇ ਬੈਣੀ ਦੀ ਜਾਤ ਦੇ ਬ੍ਰਾਹਮਣ ਨੇ ਤੇ ਇਕਾਂਤ ਵਿੱਚ ਬਹਿ ਕੇ ਸਿਮਰਨ ਕਰਦੇ ਨੇ ਰੋਜ਼ ਸਵੇਰੇ ਘਰੋਂ ਨਿਕਲ ਆਉਂਦੇ ਸਾਰਾ ਦਿਨ ਸਿਮਰਨ 'ਚ ਬੈਠੇ ਰਹਿਣਾ ਤੇ ਸ਼ਾਮ ਨੂੰ ਘਰ ਨੂੰ ਮੁੜ ਜਾਣਾ ਇੱਕ ਦਿਨ ਘਰ ਵਾਲੀ ਪੁੱਛਦੀ ਕਹਿੰਦੀ ਜੀ ਕਿਹੜੇ ਕੰਮ ਤੇ ਜਾਂਦੇ ਹੋ ਲੋ ਬਾਣੀ ਵਿੱਚੋਂ ਮੈਂ ਤੁਹਾਨੂੰ ਸੁਣਾ ਰਿਹਾ ਨਾਲ ਨਾਲ ਬਾਣੀ ਦੀਆਂ ਪੰਕਤੀਆਂ ਸੁਣਾਈ ਜਾਵਾਂ ਗੁਰਮੁਖ ਬੈਣੀ ਭਗਤ ਕਰ ਜਾਇ ਕਾਤ ਬਹਿਲੇ ਬੁਲਾਏ ਕਰਮ ਕਰੇ ਅਧਿਆਤਮੀ ਹੋਰ ਕਿਸੇ ਨਾ ਅਲਖ ਲਿਖਾਏ ਕਰ ਆਇਆ ਜਾਂ ਪੁੱਛੀਏ ਰਾਜ ਦੁਆਰ ਗਿਆ ਆਲਾਏ ਘਰ ਵਾਲੀ ਪੁੱਛਦੀ ਕਿਹੜੇ ਕੰਮ ਤੇ ਜਾਂਦੇ ਪੈਸੇ ਤੇ ਤੁਸੀਂ ਲੈ ਕੇ ਨਹੀਂ ਆਉਂਦੇ ਉਹ ਹੁਣ ਵਿਦਵਾਨ ਵੀ ਹੈ ਕਹਿੰਦਾ ਮੈਂ ਰਾਜੇ ਦੇ ਦਰਬਾਰ ਵਿੱਚ ਕਥਾ ਕਰਨ ਵਾਸਤੇ ਜਾਂਦਾ ਹਾਂ ਪੈਸੇ ਉਦਣ ਮਿਲਣੇ ਨੇ ਜਿੱਦਣ ਸਮਾਪਤੀ ਹੋਣੀ ਹੈ ਘਰ ਸਭ ਬੱਤ ਮੰਗੀਆਂ ਬਲ ਛਲ ਕਰਕੇ ਝੱਤ ਨੰਘਾਏ ਘਰ ਵਾਲੀ ਬੱਚੇ ਪੈਸੇ ਉਡੀਕਦੇ ਨੇ ਉਹ ਬਲ ਛਲ ਕਰਕੇ ਸਮਾਂ ਲਗਾਉਂਦਾ ਰਹਿੰਦਾ ਏ ਅੱਜ ਮਿਲਣਗੇ ਕੱਲ ਮਿਲਣਗੇ ਤੇ ਇੱਕ ਦਿਨ ਘਰ ਵਾਲੀ ਉਹਨੇ ਬਹੁਤ ਕਬੋਲ ਬੋਲੇ ਕੀ ਕਹਿੰਦੀ ਘਰ ਸਭ ਬੱਤ ਮੰਗੀਆਂ ਬਲ ਛਲ ਕਰਕੇ ਝੱਤ ਨੰਘਾਏ ਵੱਡਾ ਸਾਂਗ ਵਰਤਦਾ
ओ एक मन परमेश्वर त्याए। कहन लगी तुहाडे राजे नूं नहीं पता भी घरां दे 100 खर्चे होंदे ने, जिन्हां दे देणदार हां रोज दरवाजे ते आके खलो जांदे ने, बच्चे रोटियों भुखियां बिलकदे सौ जांदे ने। कहिंदी जे अज पैसे ना लैके आए ते तुहानूं भी घर आउण दी कोई लोड़ नहीं, तुसीं भी ना आयो घर। जदों कोई ऐसे घरां विच कलेश पै जावे ना, बंदे ते मुसीबत आ जावे, दुख वेले बंदा होर सिमरन वधा दिंदा है, कई बार दुख दुआ दारू बन जाता है। अज मारिया चौंकड़ा उस रब जी दी याद विच जुड़ गए, ऐसे सिमरन विच जुड़े सब कुछ भुल गए। इधर की बरत रही ने बख्शा, बड़ा सांग बरतदा ओ एक मन परमेश्वर त्यावै, पैज सुबारे भगत दी राजा होए के घर चले आवै। उस निरंकार ने उस देश दे राजे दा रूप बना लिया ते बैणी जी दी नगरी विच आ गया। पुछदा पछाउंदा घोड़े हाथियां दी सवारी ते बैणी दे घर अगे आ के खलो गए। जदों खड़काया बैणी दे घर दा दरवाजा, घर वाली ते वेख के डर गई, हाथ जोड़ के कहंदी ये, कहंदी जी बैणी जी ते घर नहीं हन। अगली बाणी दी पंक्ति की है, उस परमेश्वर ने निरंकार ने उस देश दे राजे दा रूप बनाया होया है, हाथी ते बैठा है ते उतर के ना आप ओदे घर जांदा है ते ओदी घरवाली नूं की कहंदे ने, कहंदे भलीए बैणी मेरे दरबार विच कथा करन जांदा है, बैणी मेरे दरबार विच कथा करदा है। कई बार आखिया कुछ मंग लै पर मंगदा ही कुछ नहीं, सुखा नाल घर भर दिते, सोना चांदी धन अंतां दा उहने ढेर ला दिता। कहन लगा ये तेरा कच्चा घर भी ढा के पक्का बना देना है। तुरदा तुरदा एक गल कहता है, की कहते ने उस परमेश्वर की, पैज सवारे भगत दी राजा होए के घर चले आवे, दे दिलासा तुसके अणगणती खर्चा पुजावे। बैणी कुछ मंगदा नहीं, किसे चीज दी लोड़ पै जावे, तैनू स्नेहा भी भेजण दी लोड़ नहीं, तू मन विच सोच लई ते पहुंच जाया करे।
ਸਾਰਾ ਯਾਰ ਹੱਕ ਰਾਗ ਗੰਜੂਰ ਜੁਮਲਾ ਫੈਜੇ ਨੂਰ ਬਾਜਾਂ ਵਾਲੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੁਆਰਾ ਬਖਸ਼ਿਸ਼ ਕੀਤੀ ਗਈ ਫਤਿਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਦੋਵੇਂ ਹੱਥ ਜੋੜ ਬਾ ਅਦਬ ਸੀਸ ਝੁਕਾਉਂਦਿਆਂ ਹੋਇਆਂ ਬੁਲੰਦ ਆਵਾਜ਼ ਦੇ ਵਿੱਚ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਗੁਰਬਾਣੀ ਦੇ ਅੰਦਰ ਜਿੱਥੇ ਪਰਮੇਸ਼ਰ ਦੀ ਉਪਮਾ ਕੀਤੀ ਹੈ ਅਕਾਲ ਪੁਰਖ ਵਾਹਿਗੁਰੂ ਨੂੰ ਧੰਨ ਆਖਿਆ ਉਹਦੇ ਤੋਂ ਬਾਅਦ ਗੁਰੂ ਕੀ ਵਡਿਆਈ ਕੀਤੀ ਹੈ ਕਿ ਜਿਸ ਗੁਰੂ ਦਾ ਸਦਕਾ ਮੈਨੂੰ ਉਸ ਪਰਮੇਸ਼ਰ ਦਾ ਪਤਾ ਲੱਗਾ। ਗੁਰੂ ਨੇ ਸੋਝੀ ਦਿੱਤੀ ਪਰਮੇਸ਼ਰ ਦੀ ਪਰਮਾਤਮਾ ਦੀ ਅਕਾਲ ਪੁਰਖ ਦੀ। ਔਰ ਉਹਦੇ ਤੋਂ ਬਾਅਦ ਤੀਸਰੀ ਥਾਂ ਫਿਰ ਉਹ ਹੈ ਜਿਹੜੇ ਜੀਵਨ ਗੁਰੂ ਦੇ ਨਾਲ ਜੁੜੇ ਔਰ ਉਸ ਮਾਰਗ 'ਤੇ ਤੁਰੇ ਉਸ ਮਾਰਗ 'ਤੇ ਚੱਲ ਕੇ ਉਹਨਾਂ ਨੇ ਜਿਹੜੀ ਸਾਧਨਾ ਕੀਤੀ ਆਰਾਧਨਾ ਕੀਤੀ ਇਬਾਦਤ ਕੀਤੀ ਜੀਵਨ ਕਮਾਇਆ ਉਹਨਾਂ ਕਮਾਈ ਵਾਲਿਆਂ ਨੂੰ ਮਹਾਰਾਜ ਨੇ ਗੁਰਬਾਣੀ ਵਿੱਚ ਵਾਰ ਵਾਰ ਚੇਤੇ ਕੀਤਾ ਔਰ ਉਹਨਾਂ ਦੀ ਰਸਨਾ ਤੋਂ ਨਿਕਲਣ ਵਾਲੇ ਬੋਲ ਆਪ ਜੀ ਕਿਉਂਕਿ ਸਮੇਂ ਦੀ ਨਜ਼ਾਕਤ ਮੁਤਾਬਕ ਮੈਂ ਬੇਨਤੀ ਕਰਾਂਗਾ। ਦੁਰਬਾਸ਼ਾ ਰਿਸ਼ੀ ਦੇ ਬਾਰੇ ਅਸੀਂ ਸਾਰੇ ਪੜ੍ਹਦੇ ਹਾਂ ਉਹਨਾਂ ਦਾ ਜ਼ਿਕਰ ਜਦੋਂ ਗੁਰਬਾਣੀ ਵਿੱਚ ਕੀਤਾ ਗਿਆ ਨਾ ਅਤੇ ਮਹਾਂਪੁਰਖ ਸਾਧਨਾ ਵਾਲੇ ਵੀ ਇਬਾਦਤ ਵਾਲੇ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਉਹ ਹੁੰਦੇ ਆ ਜਿਨ੍ਹਾਂ ਦੇ ਜੀਵਨ ਵਿੱਚ ਬੜਾ ਸ਼ਾਂਤੀ ਬੜਾ ਟਿਕਾ ਬੜੇ ਗਹਿਰ ਗੰਭੀਰ ਅਤੇ ਇੱਕ ਦੂਸਰੇ ਪਾਸੇ ਵੀ ਉਹ ਜੀਵਨ ਤਾਂ ਉਸ ਮਾਲਕ ਨਾਲ ਜੁੜਿਆ ਹੁੰਦਾ ਪਰ ਉਹਨਾਂ ਕੋਲੋਂ ਲਿਹਾਜ਼ ਨਹੀਂ ਕਿਸੇ ਦਾ ਵੀ ਹੁੰਦਾ। ਹੁਣ ਜਦੋਂ ਅਸੀਂ ਇਹ ਦੋ ਪੱਖ ਗੁਰਬਾਣੀ ਅੰਦਰ ਸਾਹਿਬ ਨੇ ਆਖੇ ਗੁਰਬਾਣੀ ਦਾ ਇੱਕ ਬਚਨ ਆਪ ਜੀ ਪੜ੍ਹੋਗੇ ਤੁਧ ਸਲਾਹਣ ਤਿੰਨ ਧਨ ਪੱਲੇ ਜਿਹੜੇ ਤੈਨੂੰ ਸਲਾਉਂਦੇ ਨੇ ਉਹਨਾਂ ਦੇ ਪੱਲੇ ਤੇਰੇ ਨਾਮ ਦਾ ਧਨ ਆ। ਨਾਨਕ ਕਾ ਧਨ ਸੋਈ ਜੇ ਕੋ ਜੀਓ ਕਹੇ ਉਹਨਾਂ ਕਹੋ ਜਮ ਕੀ ਤਲਬ ਨਾ ਹੋਈ। ਕਹਿੰਦੇ ਜੇ ਤੂੰ ਇਬਾਦਤ ਆਰਾਧਨਾ ਨਹੀਂ ਨਾ ਕਰਨ ਜੋਗਾ ਅਤੇ ਕੋਈ ਕਮਾਈ ਵਾਲਾ ਮਿਲਦਾ ਹੈ ਇਬਾਦਤ ਵਾਲਾ ਮਿਲਦਾ ਹੈ ਉਹਦੀ ਬੰਦਗੀ ਵਾਲਾ ਅਤੇ ਉਹਦਾ ਸਤਿਕਾਰ ਕਰਿਆ ਕਰ ਉਹਦਾ ਅਦਬ ਕਰਿਆ ਕਰ। ਅਤੇ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਮੇਂ ਭਾਈ ਜਲਨ ਜੀ ਹੋਏ ਨੇ ਉਹਨਾਂ ਨੇ ਇਸੇ ਕਰਕੇ ਹੀ ਉਹ ਜਿਹੜਾ ਕਿਉਂਕਿ ਉਹ ਸਮਾਂ ਨਹੀਂ ਆਪਾਂ ਵਿਸਥਾਰ ਨਾਲ ਕਹੀਏ ਜਿੱਥੇ ਉਹ ਮਜ਼ਦੂਰੀ ਕਰਦੇ ਸੀ ਦਿਹਾੜੀ ਕਰਦੇ ਹੈ ਅਤੇ ਹਰ ਬੰਦੇ ਨੂੰ ਘਰ ਜਾਣ ਦੀ ਕਾਹਲੀ ਹੋਣੀ ਵੀ ਮੈਨੂੰ ਪਹਿਲਾਂ ਮਜ਼ਦੂਰੀ ਮਿਲ ਜਾਵੇ ਮੈਨੂੰ ਮਿਲ ਜਾਵੇ। ਮੁਨਸ਼ੀ ਬਹਿੰਦਾ ਭੱਠੇ 'ਤੇ ਕੰਮ ਕਰਦੇ ਸਨ ਉਹਨਾਂ ਆਖਣਾ ਚੱਲ ਤੂੰ ਪਹਿਲਾਂ ਲੈ ਲਾ ਮੈਂ ਬਾਅਦ 'ਚ ਲੈ ਲਾਂਗਾ। ਅੰਦਰ ਠਰੰਮਾ ਸਹਿਨਸ਼ੀਲਤਾ ਪੇਸ਼ੈਂਸ ਟਿਕਾ ਸਹਿਜ ਆ ਜਾਣਾ ਉਹ ਜਦੋਂ ਉਹਨੇ ਪਿੱਛੇ ਹੋ ਕੇ ਬਹਿ ਜਾਣਾ ਅਤੇ ਉਹਨੇ ਅਖੀਰ 'ਤੇ ਆਵਾਜ਼ ਮਾਰਨੀ ਆਖਣਾ ਭਾਈ ਜੱਲਣ ਜੀ ਮਜ਼ਦੂਰੀ ਲੈ ਲਓ। ਉਹਨਾਂ ਫਿਰ ਉੱਠ ਕੇ ਆਉਣਾ ਉਹ ਰੋਜ਼ਾਨਾ ਦਾ ਕਾਰਜ ਬਣ ਗਿਆ ਪਿੱਛੇ ਬਹਿ ਜਾਣਾ ਸਭਨਾਂ ਨੇ ਮਜ਼ਦੂਰੀ ਲੈਣੀ ਉਹਨੇ ਫਿਰ ਬੜੇ ਸਤਿਕਾਰ ਨਾਲ ਆਵਾਜ਼ ਮਾਰਨੀ ਭਾਈ ਜੱਲਣ ਜੀ ਮਜ਼ਦੂਰੀ ਲੈ ਲਓ। ਇੱਕ ਦਿਨ ਉਹ ਆਇਆ ਜਿੱਦਣ ਉਹ ਮਜ਼ਦੂਰੀ ਵੰਡਣ ਵਾਲਾ ਮੁਨਸ਼ੀ ਅਕਾਲ ਚਲਾਣਾ ਕਰ ਗਿਆ ਅਕਾਲ ਚਲਾਣਾ ਕੀਤਾ ਅਤੇ ਉਹ ਕਹਿੰਦੇ ਵੀ ਅੱਜ ਮਜ਼ਦੂਰੀ ਨਹੀਂ ਮਿਲਣੀ ਕੱਲ੍ਹ ਕੋਈ ਉਹਦੀ ਥਾਂ 'ਤੇ ਨਵਾਂ ਮੁਕਰਰ ਹੋਏਗਾ ਫਿਰ ਦਿਹਾੜੀ ਵੰਡੀ ਜਾਏਗੀ। ਅਤੇ ਰੱਬ ਦੇ ਪਿਆਰੇ ਮੈਂ ਇੱਕ ਬੇਨਤੀ ਕਰਦਾ ਜਿਵੇਂ ਆਪਾਂ ਇੱਥੇ ਥੱਲੇ ਬੈਠੇ ਹਾਂ ਨਾ ਇੱਥੋਂ ਆਪਾਂ ਵੇਖਣਾ ਹੋਵੇ ਤਾਂ ਸਾਡੀ ਦ੍ਰਿਸ਼ਟੀ ਕਿੰਨੀ ਕੁ ਦੂਰ ਜਾਏਗੀ ਅਸੀਂ ਚੁਗਿਰਦੇ ਨੂੰ ਵੇਖ ਸਕਦੇ ਹਾਂ। ਕੋਈ ਇਨਸਾਨ ਫਸਟ ਫਲੋਰ 'ਤੇ ਚਲਾ ਜਾਏ ਉਹਦੇ ਨਾਲੋਂ ਜ਼ਿਆਦਾ ਵੇਖ ਸਕਦਾ ਕੋਈ ਬੰਦਾ ਛੱਤ 'ਤੇ ਚੜ ਜਾਏ ਹੁਣ ਉਹਦੀ ਦ੍ਰਿਸ਼ਟੀ ਥੱਲੇ ਵਾਲਾ ਆਖੇ ਵੀ ਜੋ ਤੈਨੂੰ ਦਿਸ ਰਿਹਾ ਮੈਨੂੰ ਤਾਂ ਦੀਦਾ ਨਹੀਂ ਅਤੇ ਮੈਂ ਮੰਨਣ ਲਈ ਤਿਆਰ ਨਾ ਹੋਵਾਂ ਵੀ ਹੋ ਨਹੀਂ ਸਕਦਾ ਜੀ ਇਸ ਚਾਰ 'ਚ ਫਿਰ ਇੰਨੀ ਆਬਾਦੀ ਹੈ ਇੰਨਾ ਕੁਝ ਵੱਸਦਾ ਕਿਉਂਕਿ ਮੈਨੂੰ ਤਾਂ ਦਿਸ ਨਹੀਂ ਰਿਹਾ ਪਰ ਕਹਾਣੀ 'ਤੇ ਮੈਂ ਥੱਲੇ ਖਲੋਤਾ ਹੈ ਨਾ। ਜਿਹੜਾ ਉੱਪਰ ਖਲੋਤਾ ਉਹ ਦੱਸ ਰਿਹਾ ਵੀ ਬਹੁਤ ਕੁਝ ਵੱਸਦਾ ਬੜਾ ਕੁਝ ਬਣਿਆ ਹੋਇਆ ਪਰ ਥੱਲੇ ਖਲੋਤੇ ਹੋਏ ਨੂੰ ਨਹੀਂ ਦਿਸਦਾ ਇਹਦੀ ਇਹਦੇ ਵਿੱਚ ਗਲਤੀ ਜਿਹੜੀ ਉੱਪਰ ਵਾਲੇ ਦੀ ਥੋੜ੍ਹੀ ਉਹ ਤਾਂ ਉੱਪਰਲੀ ਬਾਤ ਕਹਿ ਰਿਹਾ ਇਹ ਬਾਹਰਲੀ ਉਦਾਹਰਨ। ਚੇਤਾ ਰੱਖਿਓ ਸੁਰਤ ਕਰਕੇ ਵੀ ਜਿਹੜੇ ਮਾਲਕ ਦੇ ਪਿਆਰੇ ਜਦੋਂ ਇੰਨੇ ਉੱਪਰ ਉੱਠ ਜਾਂਦੇ ਆ ਨਾ ਫਿਰ ਉਹ ਅਗੰਮ ਨਿਗਮ ਦੀ ਬਾਤ ਕਹਿੰਦੇ ਆ
फिर साढ़े वर्गे ग्राउंड फ्लोर ते सुरती रखण वालियां नूं गल्लां समझ नहीं आउंदियां ते असीं उहदे उत्ते कई वारी तर्क वाले पासे तुर पैंदे जी इह किवें हो सकदा इह सानूं तां नहीं दीदा क्योंकि भाई अजे तू उस अवस्था विच नहीं है सां करके तैनूं नहीं दीदा। हुण जिस वेले ਉਹ ਉਹਨਾਂ ਨੇ ਦ੍ਰਿਸ਼ਟੀ ਕਰਕੇ ਵੇਖਿਆ ਜਿਵੇਂ ਮਹਾਂਪੁਰਖ ਜਿਨ੍ਹਾਂ ਦੀ ਅਸੀਂ ਯਾਦ ਵਿੱਚ ਹੈ ਮੈਨੂੰ ਮਹਾਂਪੁਰਖਾਂ ਨੇ ਉਹ ਪੁਸਤਕ ਵੀ ਬਖਸ਼ਿਸ਼ ਕੀਤੀ ਅਤੇ ਮੈਂ ਪੜ੍ਹਿਆ ਉਹਨੂੰ ਸੰਖੇਪ ਦੇ ਵਿੱਚ ਵੀ ਜਿੱਥੇ ਐਸੇ ਸਰੀਰ ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿੰਨਾ ਚਿਰ ਟਿਕਾਣਾ ਨਹੀਂ ਨਾ ਮਿਲਦਾ ਕਿਉਂਕਿ ਹਰ ਬੰਦਾ ਆਪਣੇ ਭਵਿੱਖ ਨੂੰ ਜਾਣਨ ਦੀ ਇੱਛਾ ਰੱਖਦਾ ਅਤੇ ਚੇਤਾ ਰੱਖਿਓ ਹਰ ਇਨਸਾਨ ਦਾ ਜਿਹੜਾ ਭਵਿੱਖ ਹੈ ਅਸਲ ਵਿੱਚ ਉਹ ਪਰਮੇਸ਼ਰ ਦੇ ਨਾਲ ਇੱਕਮਿਕ ਹੋਣਾ ਹੈ ਅਤੇ ਜਿੰਨਾ ਚਿਰ ਉੱਥੋਂ ਤੱਕ ਨਹੀਂ ਨਾ ਪਹੁੰਚਦਾ ਉਹਨਾਂ ਚਿਰ ਜੰਮਣ ਅਤੇ ਮਰਨ ਆਉਣਾ ਅਤੇ ਜਾਣਾ ਇਹ ਯਾਤਰਾ ਰੁਕ ਨਹੀਂ ਸਕਦੀ ਕਿਉਂਕਿ ਮੰਜ਼ਿਲ ਨਹੀਂ ਪ੍ਰਾਪਤ ਹੋਈ। ਤੋ ਮਹਾਂਪੁਰਖ ਰੱਬ ਦੇ ਪਿਆਰੇ ਜਿਹੜੇ ਉਹਨਾਂ ਨੇ ਨਾ ਭਾਈ ਜਲਨ ਜੀ ਹੋਣਾ ਨੇ ਦ੍ਰਿਸ਼ਟੀ ਲਾ ਕੇ ਦੇਖਿਆ ਅਤੇ ਉਹ ਜਿਹੜਾ ਮੁਨਸ਼ੀ ਰੋਜ਼ ਸੱਤ ਕਹਿ ਕੇ ਬੁਲਾਉਂਦਾ ਸੀ ਉਹਦੀ ਆਤਮ ਨੂੰ ਲੈ ਕੇ ਜਾ ਰਹੇ ਆ ਉਹ ਸਰੀਰ ਨੂੰ ਅਸੀਂ ਕੇਵਲਾ ਸਰੀਰ ਬਾਰੇ ਜਾਣਦੇ ਹਾਂ ਪਰ ਜਦੋਂ ਅਸੀਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਹਾਂ ਤਾਂ ਕਈ ਵਾਰੀ ਸੱਜਣ ਕੋ ਕਹਿੰਦੇ ਜੀ ਜਦੋਂ ਇਹ ਸਰੀਰ ਤਾਂ ਇੱਥੇ ਰਹਿ ਜਾਂਦਾ ਫਿਰ ਸਜ਼ਾ ਕਿਹਨੂੰ ਮਿਲਦੀ ਹੈ ਅਸੀਂ ਕੇਵਲ ਆ ਸਰੀਰ ਬਾਬਤ ਜਾਣਦੇ ਹਾਂ। ਉਹ ਹੁਣ ਜਦੋਂ ਲੈ ਕੇ ਜਾ ਰਹੇ ਸੀ ਤਾਂ ਫਿਰ ਉਹਨਾਂ ਨੇ ਉਹਨਾਂ ਦੂਤਾਂ ਤਾਂ ਹੀ ਇਹ ਗੱਲ ਕਹੀ ਕਹਿੰਦੇ ਭਾਈ ਧਰਮਰਾਜ ਨੂੰ ਸਾਡੇ ਵੱਲੋਂ ਕਹਿ ਦਿਓ ਵੀ ਇਹਦਾ ਲੇਖਾ ਜੋਖਾ ਕਰਨ ਲੱਗਿਆਂ ਥੋੜ੍ਹਾ ਜਿਹਾ ਧਿਆਨ ਕਰ ਲਵੇ ਕਿਉਂਕਿ ਸਾਨੂੰ ਜੀ ਕਹਿ ਕੇ ਬੁਲਾਉਂਦਾ ਰਿਹਾ। ਔਰ ਰੱਬ ਦੇ ਪਿਆਰੇ ਨੂੰ ਜਿਹੜਾ ਉਹ ਸਤਿਕਾਰ ਦੇਣਾ ਜੀ ਕਹਿਣਾ ਮਹਾਰਾਜ ਇਹ ਗੁਰਬਾਣੀ ਵਿੱਚ ਫੈਸਲਾ ਦਿੰਦੇ ਹੈ ਕਹਿੰਦੇ ਜੇ ਕੋ ਜੀਓ ਕਹੇ ਉਹਨਾਂ ਕੋ ਜਮ ਕੀ ਤਲਬ ਨਾ ਹੋਈ ਉਹਨੂੰ ਜਮ ਵੀ ਜਿਹੜਾ ਆ ਉਹ ਤਲਬ ਨਹੀਂ ਕਰ ਸਕੇਗਾ ਜੇ ਕੋਈ ਉਹਨਾਂ ਨੂੰ ਜੀ ਕਹਿ ਕੇ ਬੁਲਾਉਂਦਾ ਉਹਨਾਂ ਨੂੰ ਸਤਿਕਾਰ ਦਿੰਦਾ। ਤੋ ਇਹ ਅਦਬ ਜਿਹੜੇ ਰੱਬ ਦੇ ਪਿਆਰੇ ਨੇ ਗੁਰਮੁਖ ਜਨ ਜਦੋਂ ਜਿਨ੍ਹਾਂ ਅੱਜ ਮਹਾਂਪੁਰਖਾਂ ਦੀ ਆਪ ਮਿੱਠੀ ਪਿਆਰੀ ਯਾਦ ਵਿੱਚ ਜੁੜ ਬੈਠੇ ਹੋ ਬਾਬਾ ਪ੍ਰੀਤਮ ਦਾਸ ਜੀ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਮੈਂ ਉਹ ਘਟਨਾ ਨੂੰ ਪੜ੍ਹ ਰਿਹਾ ਅਤੇ ਨਾਲ ਨਾ ਮੈਂ ਸ਼ਬਦ ਪੜ੍ਹਿਆ ਗੁਰਬਾਣੀ 'ਚ ਵੀ ਜਦੋਂ ਰਾਤ ਦੇ ਸਮੇਂ ਕੋਈ ਸੱਜਣ ਜਿਹੜਾ ਆਇਆ ਅਤੇ ਹੁਣ ਉਹਨੂੰ ਠੰਡ ਦਾ ਸਮਾਂ ਸੀ ਅਤੇ ਵੇਖੋ ਕੋਈ ਬੰਦਾ ਘਰ 'ਚ ਵਾਧੂ ਪਈ ਚੀਜ਼ 'ਤੇ ਦਿੰਦਾ ਹੈ ਲੇਕਿਨ ਆਪਣਾ ਸੁੱਖ ਕਿਸੇ ਨੂੰ ਦੇਖ ਕੇ ਆਪ ਉਹਦੀ ਥਾਂ 'ਤੇ ਦੁੱਖ ਸਹਿਣ ਕਰਨਾ ਇਹ ਉਹਨਾਂ ਕਮਾਈ ਵਾਲਿਆਂ ਦੇ ਹਿੱਸੇ ਆਉਂਦਾ ਹੈ ਅਤੇ ਤਾਂ ਕਰਕੇ ਉਹਨਾਂ ਦੀ ਉਦਾਹਰਣ ਪਤਾ ਗੁਰਬਾਣੀ 'ਚ ਇੱਕ ਵਚਨ ਆਪ ਜੀ ਪੜ੍ਹੋ ਕਹਿੰਦੇ ਜਿਵੇਂ ਰੁੱਖ ਆ ਨਾ ਉਹ ਆਪਣੇ 'ਤੇ ਇੱਟੇ ਵੱਟੇ ਸਹਾਰ ਲੈਂਦਾ ਆਪਣੇ 'ਤੇ ਕੁਹਾੜੇ ਦੀਆਂ ਚੋਟਾਂ ਸਹਾਰ ਲੈਂਦਾ ਲੇਕਿਨ ਜਿਹੜਾ ਵੀ ਉਹਦੇ ਕੋਲ ਆਉਂਦਾ ਆਪਣੇ 'ਤੇ ਧੁੱਪ ਬਾਰਿਸ਼ ਸਹਿ ਕੇ ਥੱਲੇ ਖਲੋਤੇ ਨੂੰ ਠੰਡੀ ਗਰਮੀ ਹੈ ਅਤੇ ਠੰਡੀ ਛਾਂ ਦਿੰਦਾ ਅਤੇ ਬਾਰਿਸ਼ ਤੋਂ ਕਈ ਚੀਜ਼ਾਂ ਤੋਂ ਬਚਾਉਂਦਾ ਆਪ ਸਹੰਦੇ ਦੁੱਖ ਜੱਗ ਵਰਸਾਇਆ ਭਾਈ ਸਾਹਿਬ ਭਾਈ ਗੁਰਦਾਸ ਜੀ ਉਹ ਸੰਸਾਰ ਦੇ ਸਭ ਦੁੱਖਾਂ ਨੂੰ ਪੀੜਾ ਨੂੰ ਆਪਣੇ 'ਤੇ ਲੈ ਕੇ ਜਗਤ ਨੂੰ ਸੁੱਖ ਦੇਣ ਵਾਲੇ ਹੋ ਜਾਂਦੇ ਉਹ ਸੰਸਾਰ ਦੇ ਭਲੇ ਦੀ ਕਿਉਂਕਿ ਉਹ ਜਗਤ ਦਾ ਭਲਾ ਮੰਗਣ ਵਾਲਾ ਸਾਡਾ ਪਰਿਵਾਰ ਜਿਹੜਾ ਨਾ ਮੇਰੇ ਧੀਆਂ ਪੁੱਤਰ ਨੇ ਮੇਰਾ ਮਾਂ ਬਾਪ ਹੈ ਭੈਣ ਭਰਾ ਸਾਡਾ ਪਰਿਵਾਰ ਏਡਾ ਕੁ ਹੁੰਦਾ ਸਾਡਾ ਇਹ ਦਾਇਰਾ ਆ ਪਰ ਜਿਹੜਾ ਉਹਦੇ ਨਾਲ ਜੁੜ ਜਾਂਦਾ ਨਾ ਉਸ ਅਕਾਲ ਪੁਰਖ ਦਾ ਇਹ ਜੱਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ ਉਹਦੇ ਨਾਲ ਜੁੜਿਆ ਹੋਇਆਂ ਦਾ ਵੀ ਫਿਰ ਪਰਿਵਾਰ ਜਿਹੜਾ ਉਹ ਸਾਰਾ ਜਗਤ ਹੋ ਜਾਂਦਾ। ਕਈ ਬੰਦੇ ਕਹਿੰਦੇ ਸਾਡਾ ਮਨ ਨਹੀਂ ਲੱਗਦਾ ਅਸੀਂ ਪਾਠ ਕੀ ਕਰੀਏ ਬਾਣੀ ਕੀ ਪੜ੍ਹੀਏ ਭਜਨ ਕੀ ਕਰੀਏ ਪਰਮਾਤਮਾ ਦੇ ਨਾਲ ਕਿਵੇਂ ਜੁੜ ਕੇ ਬੈਠੀਏ ਸਾਡਾ ਮਨ ਨਹੀਂ ਲੱਗਦਾ। ਭਾਈ ਤੁਰੋਗੇ ਤਾਂ ਮੰਜ਼ਿਲ 'ਤੇ ਪਹੁੰਚੋਗੇ ਜੇ ਆਪਾਂ ਪਹਿਲਾਂ ਹੀ ਸੋਚ ਲਈਏ ਕਿ ਸਾਡੇ ਕੋਲ ਤੁਰਿਆ ਹੀ ਨਹੀਂ ਜਾ ਰਿਹਾ ਅਤੇ ਮੰਜ਼ਿਲ 'ਤੇ ਅਸੀਂ ਪਹੁੰਚਾਂਗੇ ਨਹੀਂ ਜਾਂ ਤੁਰਾਂਗੇ ਨਹੀਂ ਤਾਂ ਮੰਜ਼ਿਲ 'ਤੇ ਕਿਵੇਂ ਪਹੁੰਚਾਂਗੇ। ਮਨ ਲਾਉਣਾ ਉਹਦਾ ਕੰਮ ਹੈ ਸਾਡਾ ਕਰਮ ਕੇਵਲ ਇਤਨਾ ਹੈ ਵੀ ਅਸੀਂ ਉਹਦੀ ਯਾਦ ਵਿੱਚ ਬਹਿ ਜਾਈਏ ਅਸੀਂ ਆਪਣਾ ਆਪ ਸੌਂਪ ਦੇਈਏ ਉਹਨੂੰ ਅਤੇ ਫਿਰ ਜੋ ਸਾਡੇ ਮਨ ਦੀ ਲਗਾਮ ਗੁਰੂ ਪਿਤਾ ਦੇ ਹੱਥ ਵਿੱਚ ਜਦੋਂ ਆ ਜਾਵੇਗੀ ਨਾ ਤਾਂ ਫਿਰ ਅਸੀਂ ਉਹਦੇ ਹੁਕਮ ਦੇ ਵਿੱਚ ਹੋ ਜਾਵਾਂਗੇ ਸਾਡਾ ਮਨ ਆਪੇ ਲੱਗਣ ਲੱਗ ਪਏਗਾ। ਸਾਡਾ ਘਰ ਹੈ ਸਾਡਾ ਮਨ ਪਹਿਲਾ ਯਤਨ ਅਸੀਂ ਕਰਨਾ
इस करके बेनती करदा प्रेम नाल आखो सतनाम, फिर बोलो सतनाम, फिर आखो सतनाम। श्री इंद्र दा राज सारे पंजाब च चलदा पिया अज सवेर तो, भाव सारी जगह बारिश हो रही है, कोई भी जगह जिहड़ी है वो बारिश तो बगैर नहीं। लेकिन इस खराब मौसम दे विच बहुते साढ़े मन चाहुंदी छड्डो जी मीह आ रहा है की जाना है, बारिश हुंदी पई है। लेकिन आप जितने भी इत्थे सजे हो गुरु की हजूरी विच संतां दे स्थान ते, आप प्रेम दे बदे बारिश की परवाह ना करते हुए इत्थे आए हो। प्राणी तू आया लाहा लैण, संतां दा इस मात लोक ते आके असी भुले पटकिया नूं परमात्मा दे नाल जोड़न दा इको एक मकसद है। प्राणी तू आया लाहा लैण, लगा कित कफकड़े। जीवन दे जिन्ने भी कारज जिन्ना च असी रस माणदे हां, जिन्ना चो सानू रस प्राप्त हुंदा है, जिहबा दा रस, कन्ना दा रस, अखां दा रस, कपड़े पाउण दा रस आदि आदि, वो सारे फिक्के ने। केवल ता केवल एक परमात्मा दा नाम रूपी रस जो है वो ही सच्चा है। बीबी ते सेवादार वालों तैयार किए गुरु के लंगर सारे महापुरशां अते संगतां ने इकट्ठे बैठ के छकिया अते आए महापुरशां दी महामंडलेश्वर स्वामी शांतानंद जी, महंत रामदास जी, संत चरणदास जी वालों पंगत पूजा भी की गई अते साडे रिपोर्टर गौरव क्षेत्र नाल गलबात करदिआं आए महापुरशां दा संगतां दा अते सेवादारां दा धन्नवाद भी किया गया। उदासीन आश्रम प्रीतम भवन गोपाल नगर शहर जलंधर तो गौरव का शेरपुर की एक खास रिपोर्ट। मेहमान साधु संग की सुनो मेरे मीता, सुनो मेरे मीता। मेहमान खोई कोट अग हरे निर्मल पैचीता। अज डेरा प्रीतम भवन उदासीन आश्रम गोपाल नगर विखे परम पूज स्वामी प्रीतम दास महाराज की 80वीं बरसी मनाई गई। स्वामी प्रीतम दास महाराज बड़े महान तपस्वी महापुरुष सन और उन्हां दी 80वीं बरसी इस स्थान पर मनाई गई। सारे संत महापुरुष इकट्ठे हुए, कथा कीर्तन सत्संग विचारां होईयां और गुरु दीआं संगतां वास्ते लंगर का विशेष प्रबंध रहा और सतगुरु की कृपा द्वारे ये प्रोग्राम बहुत वधिया ढंग दे नाल संपन्न होया। और नाल ही इस स्थान का डेरा प्रीतम भवन का स्थापना दिवस भी सी और स्थापना दिवस के संबंध में भी अज का आयोजन से सतगुरु की कृपा नाल यह सारे कार्य बड़े चंगे ढंग के नाल संपन्न हुए। गुरु की संगतों इस डेरे की स्थापना दिवस की बधाई और स्वामी प्रीतम दास महाराज का हार्दिक स्मरण सतनाम।